चक्के थाने बंद कर दिया जाता है। असि थाने जाके आए हैं, एस एच ओ साहब नूं मिल के आए हैं। वह कहते जी इन्होंने एम एल ए साहब नाल कोई जी है की है, कोई बोल बुलाई हुई है, इन्हों की बहस बस की है। एम एल ए का कहना सीगा उत्थे जिवें पता लग्या कि तुसीं मेरे खिलाफ क्यों बोल रहे हो। वो भरावा जदों तू एम एल ए सीगा उदों तू खुद साधु सिंह दे खिलाफ बोलता रहा, उदों तां तेरा हक बनता सीगा। अज जदों तेरी सरकार नूं क्वेश्चन पुछण कोई तेरे नाभे च आया, अज तैनूं बड़ियां मिर्चां लगियां ने। अज तू कहना भी मेरे खिलाफ क्यों बोलियो यार। असीं अपना हक मंग रहे हैं, असीं अपना कॉन्सटीट्यूशन की राखी करन दे लई इत्थे आए सीगे। असीं अपना प्रोटेस्ट किया आ, असीं कॉन्सटीट्यूशनली एस डी एम साहब नूं दस के आए हैं, असीं डी एस पी साहब नूं दस के आए हैं कि असीं इत्थे प्रोटेस्ट करना। अज मैं रैंडमली साढ़े इतने महला क्लीनिक बन रहा जी नाभा के, मैं वो चैकिंग भी गया से, वो नाल ही नगर कौंसल नाभा का पुराना ऑफिस है। तो इन बिटवीन मेरे को सैनिटरी ऑफिसर ने मिस्टर तीजा मेरे को आए, कहते मान साहब भाई कल तो नाभा के 91 सफाई मुलाजम जोड़े हैं वो नहीं आ रहे। मैं जी क्यों नहीं आ रहे, छुट्टी देने? कहते नहीं छुट्टी देनी, तो अज भी नहीं आए। मैं पूछा भी क्यों? वो कहते जी वह धरने पर बैठे ने बड़ा गेट, भी सरकार के खिलाफ तो धरना लाई बैठे, कोई रिजर्वेशन की गल है। मैं कहा चलो अच्छी गल है, ये लोकतंत्र धरना लाने का अधिकार है, पर साडे समाज के विचों ठीक है ना कोई ऐसी समस्या आती है, साडा सब का फर्ज बनता कि असीं सरकार तक आवाज़ पहुँचाई। मैं थोड़ी गल नाल सहमत हाँ, पर मेरी गल का जवाब दो कि तुसीं बिना छुट्टी तो कल भी छुट्टी दे 91 मुलाजम, अज भी 91 मुलाजम छुट्टी दे, की गल ठीक है? इन बिटवीन जिहड़े दो इन्हां दे हैड सी आए, मैंने कहा दसो जी। मैं कहा जी तुसीं गैर हाजिर पाए गए, तुहाडे खिलाफ असीं कार्रवाई कर रहे हैं। वो कहिंदे जी साडा उत्थे धरना चल रहा जी। मैं कहा कि तुसीं सरकारी मुलाजम होकर तुम धरने पर बैठे हो और बिना छुट्टी तो बैठे हो, की गल ठीक है? कहिंदे साडे हक की गल है। मैं क्या मैं थोड़े नाल हाँ, मैंने इस गल का जवाब दो। तो वो गुस्से जाके जी तू तड़क जी तुम सा हक मार रहे हो, फलाना टमकाना, तुम कहने कहा जी इतने चैकिंग कर फलाना। मैं क्या जी मेरी गल सुनो, तुम पहला भी मैं इस डेम के नाल एक चैक किया 7 बजे, उदों भी 11 मुलाजम 60-60 हज़ार रुपये लेंदे ने तनखा सरकारी खजाने जो नगर कौंसल दी, और अगे 4-4 हज़ार रुपये मुलाजम रखे, कि यह गल सही है? ये गलत गल है, नहीं होनी चाहिए। और मैं उन्होंने बेनती की कि तुम अपना काम ईमानदारी ना क्यों नहीं कर रहे, शहर के जो कोई गंदगी की प्रॉब्लम आ रही लोग सानू फोन करते हैं, और तुम 91 मुलाजम 2 दिन तनखा लेट हो जाए, तुम घर के मेरे बह जाने साड़ी तनखा दवाओ, तो फिर थोड़ी जिम्मेवारी भी बनती है कि तुम अपना जोड़ा काम है उन्होंने प्रॉपर तरीके ना ईमानदारी ना करो। ये गलबात हुई है, तो जो मिसबिहेव किया काफ़ी, तो फिर मैं पुलिस को कॉल की, पुलिस ने अपनी कार्रवाई करते उन्होंने लैके बाद बेशक छड़ भी दिता। मेरी बेनती है कि जोड़े मुलाजम ने यह सही टाइम पर आके अपना काम कर, अगर नहीं कम कर, मैं फिर दोबारा कह रहा अगर नहीं कम करे रैंडमली फिर चैक करा तो फिर सख्त तो सख्त कार्रवाई जी होगी। ਤੁਸੀਂ ਕਿਸ ਤਰ੍ਹਾਂ ਇਹਨਾਂ ਨੇ ਪ੍ਰਦਰਸ਼ਨ ਕੀਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ, ਜਾਇਜ਼ਾ ਸਰਕਾਰ ਨੇ ਜੋ ਫੈਸਲਾ ਲਿਆ ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਐਸੀ ਐਮ ਐਲ ਏ, ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਜੀ, ਚਾਹੇ ਸੈਂਟਰ ਗੌਰਮੈਂਟ ਹੋਵੇ ਚਾਹੇ ਸਾਡੀ ਸਰਕਾਰ ਹੋਵੇ, ਅਗਰ ਐਸੀ ਸਮਾਜ ਦੇ ਲਈ ਕੋਈ ਐਸਾ ਕੰਮ ਹੋ ਰਿਹਾ ਜਿਹਦੇ ਨਾਲ ਐਸੀ ਸਮਾਜ ਦਾ ਨੁਕਸਾਨ ਹੋ ਰਿਹਾ, ਤਾਂ ਮੈਂ ਐਸੀ ਸਮਾਜ ਦੇ ਨਾਲ ਹਾਂ, ਮੈਂ ਐਸੀ ਸਮਾਜ ਦੇ ਨਾਲ ਹਾਂ। ਮੈਂ ਹਮੇਸ਼ਾ ਉਸ ਸਮਾਜ ਦੇ ਵਿੱਚੋਂ ਉੱਠ ਕੇ ਆਇਆ, ਤਾਂ ਹੀ ਐਮ ਐਲ ਏ ਬਣਿਆ। ਸਾਡੇ ਸਮਾਜ ਦਾ ਕੋਈ ਹੱਕ ਮਾਰਿਆ ਜਾਏਗਾ ਤਾਂ ਮੈਂ ਆਪਣੇ ਨਾਲ, ਅਸੀਂ ਲਿਖਤੀ ਰੂਪ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਲ ਵੀ ਇਹ ਗੱਲ ਕਹਾਂਗੇ ਕਿ ਜਿਹੜੀ ਗੱਲ ਰਾਈਟ ਹੈ ਰਾਈਟ ਹੋਣੀ ਚਾਹੀਦੀ। ਕਹਿੰਦੇ 34 ਐਮ ਐਲ ਏ ਐਸ ਸੀ ਬੀ ਸੀ ਨਹੀਂ ਚੱਕਦਾ ਕੋਈ। ਦੇਖੋ ਗੱਲ ਇਹ ਹੈ ਕਿ ਅਸੀਂ ਆਲਰੇਡੀ ਇਹਦੀ ਰਿਪੋਰਟਿੰਗ ਕੱਲ੍ਹ ਹੀ ਕਰਤੀ ਸੀ ਕਿ ਇਹ ਗੱਲ ਮੇਰੇ ਸਾਹਮਣੇ ਆਈ, ਇਹ ਤੋਂ ਵਿਚਾਰ ਕੀਤਾ ਜਾਵੇ, ਇਹ ਵਿਚਾਰ ਕੀਤਾ ਜਾਵੇ, ਔਰ
ਬਾਈ ਜੀ ਅੱਜ ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅੱਜ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਸੀ ਕਿਉਂਕਿ ਪੰਜਾਬ ਸਰਕਾਰ ਨੇ ਲਗਾਤਾਰ ਜਿਵੇਂ ਲਾ ਅਫਸਰਾਂ ਦੀਆਂ ਪੋਸਟਾਂ 'ਚ ਰਾਖਵਾਂਕਰਨ ਕੀਤਾ ਖਤਮ ਕੀਤਾ ਉਸੇ ਤਰ੍ਹਾਂ ਪੰਜਾਬ ਸਰਕਾਰ ਨੇ 533 ਮਹੱਲਾ ਕਲੀਨਿਕ ਵਾਲੀਆਂ ਪੋਸਟਾਂ 'ਚ ਵੀ ਰਾਖਵਾਂਕਰਨ ਖਤਮ ਕੀਤਾ ਸੋ ਸਰਕਾਰ ਲਗਾਤਾਰ ਸਾਡੇ 80 ਲੋਕਾਂ ਦੇ ਖਿਲਾਫ ਅਨੁਸੂਚਿਤ ਜਾਤੀ ਲੋਕਾਂ ਦੇ ਖਿਲਾਫ ਫੈਸਲੇ ਕਰ ਰਹੀ ਸੀ ਜਿਹਦਾ ਸਾਨੂੰ ਰੋਸ ਹੈ ਔਰ ਸਾਡੇ ਕੋਲ ਕੰਸਟੀਟਿਊਸ਼ਨ ਅਧਿਕਾਰ ਹੈ ਸਾਡੇ ਕੋਲ ਰਾਈਟ ਟੂ ਸਪੀਚ ਹੈ ਯਾਰ ਕਿ ਅਸੀਂ ਆਪਣੀ ਗੱਲ ਕਰ ਸਕਦੇ ਹਾਂ ਜਿਹੜੀ ਸਾਡੇ ਨਾਲ ਕੋਈ ਮਾੜੀ ਹੋ ਰਹੀ ਆ ਸਾਡਾ ਸ਼ੋਸ਼ਣ ਹੋ ਰਿਹਾ ਸਾਡੇ 'ਤੇ ਅੱਤਿਆਚਾਰ ਹੋ ਰਿਹਾ ਉਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰ ਸਕਦੇ ਹਾਂ ਪਰ ਇੱਥੇ ਸਾਡਾ ਸ਼ਾਂਤੀਪੂਰਵਕ ਧਰਨਾ ਰੋਸ ਮਾਰਚ ਹੋਇਆ ਬਹੁਤ ਵਧੀਆ ਹੋ ਗਿਆ ਉਸ ਤੋਂ ਬਾਅਦ ਨਾਲ ਦੀ ਨਾਲ ਇੱਥੋਂ ਦੇ MLA ਨੇ ਦੇਵ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ MLA ਨੇ ਸਿੱਧਾ ਜਿਹੜਾ ਸਾਡਾ ਸਾਥੀ ਧਰਨੇ ਦੇ ਵਿੱਚ ਪੰਜਾਬ ਸਫਾਈ ਕਰਮਚਾਰੀ ਯੂਨੀਅਨ ਦਾ ਸੀਨੀਅਰ ਮੀਤ ਪ੍ਰਧਾਨ ਸਫਾਈ ਸੇਵਕ ਜਿਹੜੇ ਵਿਚਾਰੇ ਦਿਨ ਰਾਤ ਮਰਦੇ ਨੇ ਲੋਕਾਂ ਦਾ ਗੰਦ ਚੱਕਦੇ ਨੇ ਸਭ ਤੋਂ ਔਖਾ ਜੋਖਮ ਭਰਿਆ ਕੰਮ ਕਰਦੇ ਨੇ ਉਸ ਬੰਦੇ ਦੇ ਗਾਜ਼ ਡੇਗੀ MLA ਦੇਵ ਸਿੰਘ ਮਾਨ ਨੇ ਸਿੱਧਾ ਉਹਦੇ ਦਫ਼ਤਰ ਜਾ ਕੇ ਉਹਦੀ ਪੁੱਛ ਪੜਤਾਲ ਕਰ ਰਿਹਾ ਇੱਕ MLA ਸਿੱਧਾ ਇੱਦਾਂ ਕਿੱਦਾਂ ਕਿਸੇ ਬੰਦੇ ਨੂੰ ਪੁੱਛ ਪੜਤਾਲ ਕਰ ਸਕਦਾ ਉਹਦੇ ਅਫਸਰ ਕੋਲ ਜਾਓ ਉਹਨੂੰ ਪੁੱਛੋ ਵੀ ਹਾਂ ਕਿੱਦਾਂ ਸੀਗਾ ਉਹ ਬੰਦਾ ਪਹਿਲੀ ਗੱਲ ਧਰਨੇ ਨੂੰ ਦਬਾਉਣ ਦੇ ਮਾਰੇ ਆਪਣੀ ਬੇਇੱਜ਼ਤੀ ਨੂੰ ਛੁਪਾਉਣ ਦੇ ਮਾਰੇ ਜਿਹੜਾ ਹੈਗਾ ਉੱਥੇ ਦੇਵ ਸਿੰਘ ਮਾਨ ਨੇ ਜਾ ਕੇ ਸਾਡੇ ਬੰਦਿਆਂ ਨਾਲ ਆਪ ਬੁਲਾਇਆ ਉਹਨਾਂ ਨੂੰ ਕਿ ਇੱਥੇ ਆ ਕੇ ਮੈਨੂੰ ਮਿਲੋ ਸੋਸਾਇਟੀ ਦੇ ਦਫ਼ਤਰ 'ਚ ਕਰਮਚਾਰੀਆਂ ਨੂੰ ਅਤੇ ਸਾਡੇ ਬੰਦੇ ਗਏ ਨੇ ਉੱਥੇ ਜਿਵੇਂ ਸਾਨੂੰ ਪਤਾ ਲੱਗਿਆ ਲੇਕਿਨ ਕੀ ਉੱਥੇ ਪਲੈਂਡ ਹੋਈ ਆ ਮਿੰਟੋ ਮਿੰਟੀ ਪੁਲਿਸ ਆ ਕੇ ਸਾਡੇ ਦੋ ਬੰਦਿਆਂ ਨੂੰ ਜਿਹੜਾ ਸੰਦੀਪ ਬਾਲੀ ਹੈ ਔਰ ਸਾਡਾ ਇੱਕ ਜਿਹੜਾ ਮੁੰਡਾ ਸ਼ੰਕਰ ਦ੍ਰਾਵਿੜ ਹੈ ਉਹਨਾਂ ਦੋਨਾਂ ਨੂੰ ਚੱਕ ਕੇ ਥਾਣੇ ਬੰਦ ਕਰ ਦਿੱਤਾ ਜਾਂਦਾ ਹੈ ਅਸੀਂ ਥਾਣੇ ਜਾ ਕੇ ਆਏ ਹਾਂ SHO ਸਾਹਿਬ ਨੂੰ ਮਿਲ ਕੇ ਆਏ ਹਾਂ ਉਹ ਕਹਿੰਦੇ ਜੀ ਇਹਨਾਂ ਨੇ MLA ਸਾਹਿਬ ਨਾਲ ਕੋਈ ਜਿਹੜੀ ਹੈਗਾ ਕੀਤੀ ਹੈ ਕੋਈ ਬੋਲ ਬੁਲਾਈ ਹੋਈ ਹੈ ਇਹਨਾਂ ਦੀ ਬਹਿਸ ਬਾਜ਼ੀ ਕੀਤੀ ਹੈ MLA ਦਾ ਕਹਿਣਾ ਸੀਗਾ ਉੱਥੇ ਜਿਵੇਂ ਪਤਾ ਲੱਗਿਆ ਕਿ ਤੁਸੀਂ ਮੇਰੇ ਖਿਲਾਫ਼ ਕਿਉਂ ਬੋਲ ਰਹੇ ਹੋ ਉਹ ਭਰਾਵਾ ਜਦੋਂ ਤੂੰ MLA ਸੀਗਾ ਉਦੋਂ ਤੂੰ ਖੁਦ ਸਾਧੂ ਸਿੰਘ ਦੇ ਖਿਲਾਫ਼ ਬੋਲਦਾ ਰਿਹਾ ਉਦੋਂ ਤਾਂ ਤੇਰਾ ਹੱਕ ਬਣਦਾ ਸੀਗਾ ਅੱਜ ਜਦੋਂ ਤੇਰੀ ਸਰਕਾਰ ਨੂੰ ਕੁਐਸਚਨ ਪੁੱਛਣ ਕੋਈ ਤੇਰੇ ਨਾਭੇ 'ਚ ਆਇਆ ਅੱਜ ਤੈਨੂੰ ਬੜੀਆਂ ਮਿਰਚਾਂ ਲੱਗੀਆਂ ਨੇ ਅੱਜ ਤੂੰ ਕਹਿੰਦਾ ਵੀ ਮੇਰੇ ਖਿਲਾਫ਼ ਕਿਉਂ ਬੋਲਿਓ ਯਾਰ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਅਸੀਂ ਆਪਣਾ ਕੰਸਟੀਟਿਊਸ਼ਨ ਦੀ ਰਾਖੀ ਕਰਨ ਦੇ ਲਈ ਇੱਥੇ ਆਏ ਸੀਗੇ ਅਸੀਂ ਆਪਣਾ ਪ੍ਰੋਟੈਸਟ ਕੀਤਾ ਯਾਰ ਅਸੀਂ ਕੰਸਟੀਟਿਊਸ਼ਨਲੀ SDM ਸਾਹਿਬ ਨੂੰ ਦੱਸ ਕੇ ਆਏ ਹਾਂ ਅਸੀਂ DSP ਸਾਹਿਬ ਨੂੰ ਦੱਸ ਕੇ ਆਏ ਹਾਂ ਕਿ ਅਸੀਂ ਇੱਥੇ ਪ੍ਰੋਟੈਸਟ ਕਰਨਾ ਔਰ ਘੰਟਾ ਡੇਢ ਘੰਟਾ ਸਾਡਾ ਪ੍ਰਦਰਸ਼ਨ ਹੋਇਆ ਆਫਟਰ ਆਲ ਇੰਨੀਆਂ ਜੀਆਂ ਸਾਜ਼ਿਸ਼ਾਂ ਸਾਡੀ ਜ਼ੁਬਾਨ ਬੰਦ ਕਰਨ ਵਾਸਤੇ ਸਾਡੇ ਧਰਨੇ ਸਮਾਪਤ ਕਰਨ ਵਾਸਤੇ ਇੱਥੋਂ ਦਾ ਜਿਹੜਾ ਹਲਕੇ ਦਾ MLA ਦੇਵ ਸਿੰਘ ਮਾਨ ਕਰ ਰਿਹਾ ਜਿਹਦੀ ਬਹੁਤ ਨਿੰਦਾ ਕਰਦਾ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਦੇਖੋ ਇੱਕ ਪਾਸੇ ਅਸੀਂ ਲੜ ਰਹੇ ਹਾਂ ਸਾਡਾ ਹੱਕ ਹੈ ਲੜਨਾ ਔਰ ਦੂਜੇ ਪਾਸੇ ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ ਭਗਵੰਤ ਮਾਨ ਸਰਕਾਰ ਕੇਜਰੀਵਾਲ ਸਰਕਾਰ ਕਿਸ ਹੱਥਕੰਡਿਆਂ ਦੇ ਉੱਤਰ ਆਈ ਹੈ ਕਿ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਨੂੰ ਚੱਕ ਕੇ ਜਿਹੜਾ ਜੇਲ੍ਹ ਦੇ ਵਿੱਚ ਅੰਦਰ ਕਰ ਦਿੱਤਾ ਗਿਆ ਨੁਮਾਇੰਦੇ ਦਾ ਲੋਕਾਂ ਵਿੱਚ ਚੁਣੇ ਹੋਏ ਫਿਰ ਇਹ ਜਿਹਾ ਹਰਕਤਾਂ ਕਿਉਂ ਕਰ ਰਹੇ ਬਿਲਕੁਲ ਭਾਜੀ ਜਦੋਂ ਚੁਣੇ ਜਾਂਦੇ ਨੇ ਨੁਮਾਇੰਦੇ ਉਦੋਂ ਤਾਂ ਹੱਥ ਬੰਨਦੇ ਨੇ ਕਿ ਸਾਨੂੰ ਵੋਟ ਕਰੋ ਅਸੀਂ ਨਵੇਂ ਆ ਅਸੀਂ ਤੁਹਾਡੇ ਲਈ ਇਹ ਕਰਾਂਗੇ ਅਸੀਂ ਤੁਹਾਡੇ ਉਹ ਲਈ ਕਰਾਂਗੇ ਪਰ ਇੱਕ ਦੇਖੋ ਵੀ ਇੱਕ MLA ਮੁਕਾਬਲਾ ਕਿਹਦਾ ਕਰ ਰਿਹਾ ਇੱਕ MLA ਮੁਕਾਬਲਾ ਕਰ ਰਿਹਾ ਸਫਾਈ ਕਰਮਚਾਰੀ ਦਾ ਜਿਹੜਾ ਸਾਰਾ ਦਿਨ ਵਿਚਾਰਾ ਗੰਦ 'ਚ ਹੱਥ ਮਾਰਦਾ ਤੁਹਾਡੀ ਰਖਵਾਲੀ ਕਰਦਾ ਤੁਸੀਂ ਤੰਦਰੁਸਤ ਰਹੋ ਉਹਦੇ ਲਈ ਉਹ ਜਾ ਕੇ ਸਾਰਾ ਆਪਣਾ ਦਿਨ ਰਾਤ ਕੰਮ ਕਰਦਾ ਔਰ ਉਹਨਾਂ ਨੂੰ ਤਨਖਾਹਾਂ ਕਿੰਨੀਆਂ ਕੁ ਮਿਲਦੀਆਂ ਨੇ ਸਾਡੇ ਸਫਾਈ ਸੇਵਕਾਂ ਨੂੰ ਉਲਟਾ ਸਫਾਈ ਸੇਵਕਾਂ ਦੀ ਆਵਾਜ਼ ਤਾਂ ਕੀ ਚੱਕਣੀ ਸੀ ਉਹਨਾਂ ਨੂੰ ਥਾਣੇ 'ਚ ਬੰਦ ਕਰਾ ਰਿਹਾ ਧੱਕੇ ਨਾਲ ਫੜ ਫੜ ਕੇ ਪਤਾ ਨਹੀਂ ਅਸੀਂ ਇੱਥੇ ਬੈਠੇ ਹਾਂ ਇਹ ਦੇਵ ਸਿੰਘ ਮਾਨ ਦਾ ਦਫ਼ਤਰ ਹੈ ਅਸੀਂ ਚਾਹੇ ਜਦ ਤੱਕ ਸਾਡੇ ਸਾਥੀ ਰਿਹਾ ਹੋ ਕੇ ਨਹੀਂ ਇੱਥੇ ਆ ਜਾਂਦੇ ਅਸੀਂ ਇੱਥੇ ਬੈਠਾਂਗੇ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ SOG ਸਰਕਾਰ ਚੁਣੀ ਸੀ ਇਹ ਭਗਵੰਤ ਮਾਨ ਨੂੰ ਚੁਣਿਆ ਸੀਗਾ ਕਿ ਉਹ ਸਾਡੇ ਲੋਕਾਂ ਨੂੰ ਫੜ ਫੜ ਕੇ ਗਰੀਬ ਲੋਕਾਂ ਨੂੰ ਸਫਾਈ ਸੇਵਕ ਲੋਕਾਂ ਨੂੰ ਯਾਰ ਸੋ ਵਿਚਾਰੇ ਮਰ ਗਏ ਗਟਰਾਂ 'ਚ ਕੰਮ ਕਰਦੇ ਕਰਦੇ ਮਰ ਗਏ ਵਿਚਾਰੇ ਗੈਸ ਚੜ ਚੜ ਕੇ ਉੱਥੇ ਅੰਦਰ ਸ਼ਹੀਦ ਹੋ ਗਏ ਸਾਨੂੰ ਤਾਂ ਅੱਜ ਤੱਕ ਉਹਨਾਂ ਦਾ ਹਰਜਾਨਾ ਨਹੀਂ ਮਿਲਿਆ ਉਲਟਾ ਸਾਡੇ ਬੰਦਿਆਂ ਨੂੰ ਉਹ ਸਫਾਈ ਸੇਵਕ ਨੂੰ ਡਰਾਉਣ ਲਈ ਅੰਦਰ ਕੀਤਾ ਹੋਇਆ ਉਹ ਬੰਦ ਕੀਤਾ ਹੋਇਆ ਦੋ ਸਾਡੇ ਸਫਾਈ ਸੇਵਕ ਜੋ ਬਹੁਤ ਨਿੰਦਣਯੋਗ ਹੈ ਇਹਦਾ ਕੁਛ ਨਹੀਂ ਹੈਗਾ ਸੀਗਾ ਜੀ ਧਰਨਾ ਤੁਸੀਂ ਦੇਖਿਆ ਹੈ ਕਿ ਵੀ ਸਾਰੇ ਬੜਾ ਪੀਸਫੁਲੀ ਕਰਿਆ ਆ ਤਾਂ ਸਾਨੂੰ ਮਤਲਬ ਸਾਡੇ ਸੈਂਟਰੀ ਸੁਪਰਵਾਈਜ਼ਰ ਦੀ ਕੋਲ ਆਈ ਕਿ ਵੀ ਤੁਸੀਂ ਕੰਮ ਦੇ ਉੱਤੇ ਨਹੀਂ ਹੈਗੇ ਕਹਿੰਦੇ ਤਾਂ ਉਹਨਾਂ ਨੇ MLA ਸਾਹਿਬ ਨਾਲ ਗੱਲ ਕਰਾਈ ਮੈਂ ਕਿਹਾ ਸਰ ਵੀ ਅਸੀਂ ਮਤਲਬ ਧਰਨਾ ਲਾਇਆ ਹੋਇਆ ਸੀਗਾ ਜੀ ਅਤੇ ਉਹਦੇ ਵਿੱਚ ਹੈ ਅਤੇ ਵੀ ਸਾਨੇ ਮਤਲਬ ਸਾਡੇ ਜਿੰਨਾ ਵੀ ਸਾਡਾ ਸਟਾਫ ਹੈ ਜੀ ਵੀ ਉਹਦੀ ਸਾਨੇ ਅੱਧੀ ਗੈਰ ਹਾਜ਼ਰੀ ਆ ਛੁੱਟੀ ਲਾਈ ਹੋਈ ਹੈ ਅਤੇ MLA ਸਾਹਿਬ ਕਹਿੰਦੇ ਵੀ ਨਹੀਂ ਅਸੀਂ ਤੁਹਾਡੇ 'ਤੇ ਕਾਰਵਾਈ ਕਰਾਂਗੇ ਮੈਂ ਕਿਹਾ ਸਰ ਤੁਸੀਂ ਮਾਲਕ ਹੋ ਜੀ ਜੋ ਤੁਸੀਂ ਕਰ ਸਕਦੇ ਹੋ ਕਰ ਦਿਓ ਜੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ ਤਾਂ ਉਹਨਾਂ ਨੇ ਉੱਥੇ ਬੁਲਾਇਆ ਗਿਆ ਜੀ ਤਾਂ ਉੱਥੇ ਜਦੋਂ ਅਸੀਂ ਗਏ ਜੀ ਤਾਂ ਸਾਡੇ ਦਰਾਵਰ ਜੀ ਨੇ ਮਤਲਬ ਕਿਹਾ ਹੈ ਵੀ ਤੁਸੀਂ ਸਾਡੇ ਮਤਲਬ ਇੱਕ ਐਸੀ ਸੀਟ ਤੋਂ ਜਿੱਤੇ ਹੋਏ MLA ਹੋ ਵੀ ਅਸੀਂ ਤੁਹਾਨੂੰ ਨਹੀਂ ਕਹਾਂਗੇ ਜੀ ਤਾਂ ਅਸੀਂ ਹੋਰ ਕਿਹਨੂੰ ਕਹਾਂਗੇ
ਵੀ ਅਸੀਂ ਸਿਰਫ ਤੁਹਾਨੂੰ ਇਹੀ ਕਹਿਣ ਵਾਸਤੇ ਆਏ ਹਾਂ ਤਾਂ ਉਹ ਕਹਿੰਦੇ ਜੀ ਮੈਂ ਤਾਂ ਤੁਹਾਡੇ 'ਤੇ ਕਾਰਵਾਈ ਕਰੂੰਗਾ ਤਾਂ ਇਹਨਾਂ ਨੇ ਸਿਰਫ ਇਹੀ ਗੱਲ ਕਹੀ ਹੈ ਵੀ ਤੁਹਾਨੂੰ ਇਸ ਚੀਜ਼ ਦਾ ਕੀ ਅਧਿਕਾਰ ਹੈ ਜੀ ਵੀ ਤੁਸੀਂ ਸਾਡੇ 'ਤੇ ਕਾਰਵਾਈ ਕਰੋਗੇ ਇੰਨੇ 'ਚ ਸਰ ਉਹਨਾਂ ਨੇ ਥਾਣੇ ਕਤਵਾਲੀ ਦੇ ਵਿੱਚ ਫੋਨ ਮਿਲਾਇਆ ਜੀ ਤਾਂ ਸਾਨੂੰ ਬਿਨਾਂ ਪੁੱਛੇ ਕੁਛ ਬਸ ਸਾਨੂੰ ਚੱਕ ਕੇ ਲੈ ਗਏ ਜੀ ਉਹ ਕਹਿੰਦੇ ਜੀ ਬੈਠੋ ਗੱਡੀ ਦੇ ਵਿੱਚ ਜੀ ਅਸੀਂ ਗੱਡੀ 'ਚ ਬੈਠੇ ਜੀ ਅਸੀਂ ਥਾਣੇ ਆ ਗਏ ਬਸ ਕਿੰਨੇ ਬੰਦੇ ਨੇ ਕੋਈ ਬਹਿਸ ਬਸਈਆ ਹੋਰ ਵੀ ਹੋਇਆ ਕੁਛ ਨਹੀਂ ਕੋਈ ਬਹਿਸ ਬਸਈਆ ਨਹੀਂ ਹੋਇਆ ਸੀਗਾ ਜੀ ਵੀ ਸਾਡੇ ਨਾਲ ਕੋਈ ਬਹਿਸ ਬਸਈਆ ਹੋਇਆ ਆ ਕੋਈ ਇੱਦਾਂ ਦਾ ਬਹਿਸ ਬਸਈਆ ਨਹੀਂ ਹੋਇਆ ਹੈਗਾ ਤਾਂ ਬਾਕੀ ਧਰਨੇ ਦਾ ਹੀ ਸੀਗਾ ਜਿਹੜਾ ਮੇਨ ਸੀਗਾ ਜੀ ਵੀ ਧਰਨਾ ਲਾਇਆ ਕਿਉਂ ਹੈ ਤੁਹਾਡੇ ਲਈ ਕੀ ਅਧਿਕਾਰ ਹੈ ਵੀ ਤੁਸੀਂ ਧਰਨਾ ਲਾਇਆ ਹੈ ਮੈਂ ਕਿਹਾ ਜੀ ਸਾਜੀ SDM ਸਾਹਿਬ ਨੂੰ ਮੈਂ ਕਿਹਾ ਪਹਿਲਾਂ ਮੰਗ ਪੱਤਰ ਦੇ ਕੇ ਗਏ ਹਾਂ ਮੈਂ ਕਿਹਾ ਜੀ ਇਹ ਕਿਹੜਾ ਧਰਨੇ ਅੱਜ ਦੇ ਲੱਗ ਰਹੇ ਨੇਗੇ ਤਾਂ 1984 ਤੋਂ ਪਹਿਲਾਂ ਦੇ ਲੱਗਦੇ ਆ ਰਹੇ ਨੇਗੇ ਮੈਂ ਕਿਹਾ ਸਾਡਾ ਕਾਨੂੰਨੀ ਅਧਿਕਾਰ ਹੈ ਜੀ ਸੰਵਿਧਾਨਕ ਸਾਡਾ ਹੱਕ ਹੈ ਅਸੀਂ ਆਪਣੇ ਹੱਕ ਵਾਸਤੇ ਨਹੀਂ ਲੜਾਂਗੇ ਤਾਂ ਹੋਰ ਕੌਣ ਲੜੂਗਾ ਮੈਂ ਕਿਹਾ ਜੀ SC ਸਮਾਜ ਨੇ ਤੁਹਾਨੂੰ SC ਵਰਗ ਨੂੰ SC BCਆਂ ਨੂੰ ਤੁਹਾਨੂੰ MLA ਬਣਾ ਕੇ ਭੇਜਿਆ ਹੈ ਉਹ ਕਿਸ ਕਰਕੇ ਭੇਜਿਆ ਆ ਉਹ ਇਸ ਕਰਕੇ ਭੇਜਿਆ ਆ ਕਿ ਵੀ ਤੁਸੀਂ ਸਾਡੇ SC ਸਮਾਜ ਦੇ ਜਿਹੜੇ ਦੁੱਖ ਨੇਗੇ ਉਹ ਅੱਗੇ ਜਾ ਕੇ ਤੁਸੀਂ ਦੱਸੋਗੇ ਇਹ 'ਚ ਦੱਸੋ ਸਾਨੇ ਕੀ ਗੁਨਾਹ ਕਰਤਾ ਜੀ ਫਿਰ ਹੁਣ ਅੱਜ ਛੱਡਤਾ ਕੋਈ ਪਰਚਾ ਤਾਂ ਨਹੀਂ ਕੀਤਾ ਨਹੀਂ ਨਹੀਂ ਸਰ ਕੋਈ ਪਰਚਾ ਨਹੀਂ ਹੈਗਾ ਸਾਡੇ ਸਤਿਕਾਰਯੋਗ ਮੱਟੂ ਸਾਹਿਬ ਬੈਠੇ ਨੇਗੇ ਕੁਲਵੰਤ ਜੀ ਸਤਪਾਲ ਜੀ ਸਾਡੇ ਅੰਕਲ ਜੀ ਅਮਰ ਸਿੰਘ ਜੀ ਬੈਠੇ ਨੇਗੇ ਸਾਡਾ ਪੂਰਾ ਮਹੱਲਾ ਪੂਰਾ ਪੰਜਾਬ ਨਾਲ ਆ ਜੀ ਮੈਨੂੰ ਸਾਡੇ ਪੰਜਾਬ ਪ੍ਰਧਾਨ ਦੀ ਹੁਣੀ ਹੁਣੀ ਕੋਲ ਆਈ ਆ ਉਹਨਾਂ ਨੂੰ ਕੋਲ ਗਈ ਹੈ ਉਹ ਕਹਿੰਦੇ ਫੌਰੀ ਤੌਰ 'ਤੇ ਅਸੀਂ ਪੂਰਾ ਪੰਜਾਬ ਦੇ ਵਿੱਚ ਸਫਾਈ ਅਤੇ ਸੀਵਰ ਮੈਨਾਂ ਦਾ ਕੰਮ ਬੰਦ ਕਰ ਰਹੇ ਹਾਂ ਤਾਂ ਮੈਂ ਨਹੀਂ ਅਸੀਂ ਦੋ ਹੀ ਸੀਗੇ ਜੀ ਮੈਂ ਸੀਗਾ ਜੀ ਸਾਡੇ ਯੂਨੀਅਨ ਦੇ ਮੀਤ ਪ੍ਰਧਾਨ ਸਾਡੇ ਸ਼ੰਕਰ ਦਰਾਵੜ ਜੀ ਸੀਗੇ ਤਾਂ ਮੈਂ ਉਹਨਾਂ ਨੂੰ ਕਿਹਾ ਆ ਵੀ ਸਾਨੂੰ ਮਤਲਬ ਛੱਡ ਦਿੱਤਾ ਗਿਆ ਆ ਅਤੇ ਬਾਕੀ ਮੈਂ ਜੋ ਸਾਡੇ ਮੇਰੇ ਵੱਡੇ ਭਰਾ ਖੜੇ ਨੇਗੇ ਮੱਟੂ ਸਾਹਿਬ ਜੋ ਕਾਰਵਾਈ ਅੱਗੇ ਕਹਿਣਗੇ ਤਾਂ ਉਹੀ ਚੀਜ਼ ਫਿਰ ਲੀਕੀ ਜਾਊਗੀ ਉਸ ਤੋਂ ਬਾਅਦ ਪੰਜਾਬ ਕੋਲ ਜਿਹੜੀ ਹੈਗੀ ਆ ਉਹ ਕਰੀ ਜਾਊਗੀ ਕੱਲ੍ਹ ਸਾਡੀ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਵੀ ਆ ਪੰਜਾਬ ਦੀ ਸਫਾਈ ਕਰਮਚਾਰੀ ਅਤੇ ਸੀਵਰਮੈਨ ਯੂਨੀਅਨ ਦੀ ਤਾਂ ਉਹਦੇ ਵਿੱਚ ਜਿਹੜੇ ਵੀ ਫੈਸਲੇ ਨੇਗੇ ਉੱਥੇ ਇਹ ਚੀਜ਼ ਰਿੜਕੀ ਜਾਊਗੀ ਵੀ ਸਾਡੇ ਜਿਹੜੇ ਸਫਾਈ ਸੇਵਕ ਨੇ ਵੀ ਉਹਨਾਂ ਨਾਲ ਇਸ ਤਰ੍ਹਾਂ ਦੀ ਸ਼ਿੱਦਤ ਢਾਈ ਜਾਂਦੀ ਹੈ ਤਾਂ ਵੀ ਇਹ ਜਿਹੜੀ ਸਰਾਸਰ ਗਲਤ ਹੈ ਤਾਂ ਇੰਨਾ ਕਹਿੰਦਾ ਹੋਇਆ।